ਵਾਲੀ ਕੋਠੀ ਅੱਜ ਕੱਲ੍ਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਮੁੜ ਪਾਣੀ ਦੇ ਵਿੱਚ ਘਿਰ ਚੁੱਕੀ ਆ। ਹਾਲਾਤ ਪਹਿਲਾਂ ਹੀ ਖਤਰਨਾਕ ਸੀਗੇ। ਮੁੜ ਤੋਂ ਇੱਕ ਵਾਰ ਫਿਰ ਪਾਣੀ ਨੇ, ਰਾਵੀ ਦਰਿਆ ਨੇ, ਬੰਨ ਦਾ ਬਹਾਅ ਜਿਹੜਾ ਟੁੱਟ ਚੁੱਕਾ ਸੀ ਬਿਲਕੁਲ, ਤੇ ਪਾਣੀ ਮੁੜ ਕੇ ਫਿਰ ਸਟਾਰਟ ਹੋ ਚੁੱਕਾ ਆ। ਇਹ ਹਾਲਾਤ ਆ ਘੋਨੇਆਣੇ ਪਿੰਡ ਦੇ, ਜ਼ਿਲ੍ਹਾ ਅੰਮ੍ਰਿਤਸਰ, ਰਮਦਾਸ ਦੇ ਕੋਲ ਇਹ ਪਿੰਡ ਪੈਂਦਾ ਆ। ਤੇ ਉਹ ਜਿਹੜੀ ਕੋਠੀ ਦੀਆਂ ਤੁਸੀਂ ਤਸਵੀਰਾਂ ਆ ਦੇਖ ਸਕਦੇ ਹੋ, ਬਿਲਕੁਲ ਤਹਿਸ ਨਹਿਸ ਹੋਏ ਕਰੋੜਾਂ ਦੀ ਕੋਠੀ ਹੋ ਚੁੱਕੀ ਆ।